हेलो जी, सत श्री अकाल जी। गुड मॉर्निंग हो गई है। ते अनमोल सिंह साढ़े नाल सीगा, सवेर दे हो गए 7:30। अनमोल सिंह नूं उठा लिया सवेरे सवेरे, कहिंदे उठो जी आपां चलिए सैर करन। मैं कहा चलो जी चलते हैं। बाकी सब सो रहे सीगे, जिहड़े कपड़े साढ़े कोल नेड़े पए सी पा के आ गए, किसे नूं डिस्टर्ब नहीं कीता। बाहर धुप चढ़ गई पूरी, देखो सवेरे 7:30 बजे पूरा दिन, क्योंकि गर्मी का दिन हो गया। रात तक ठंड सी है ना, राती ठंड हो गई सी, राती तो पूरी ठंड लग रही सी। बार बार भी चला सी ठंड पूरी सी। चलते बैठा नहीं जा रहा, राती ठंड ज्यादा। हुण असीं घंटा कु सैर करांगे, 8:30 वापस आवांगे। चलो देखो जी, बड़े दिन बाद अभी अच्छ सैर कर रहे हैं। तो बाहर का माहौल जिहो जिहा पहला सी उहो जिहा ही अज है। ये हैगा स्कूल, अगे तुहानूं दिखाया मैं, स्कूल चल रही छुट्टियां बच्चियां दीआं, इस करके रश रुश है नहीं। सैर सूर करते हुए गोरा सामने सफाई कर रहा, बाकी कोई सैर करने वाले खास बंदे है नहीं। असी दो वेले तुरे फिरते हैं, बाकी गोरे का टाइम टूम लग जाता शामी। अजकल ज़्यादा करते ना गर्मी करके, शाम को कुत्तियां नूं सैर सूर कराते तो सैर करते हैं। थोड़े इधर बदल बने हुए हैं, तो बाकी इधर बदल बिल्कुल चमक रहे हैं। मैं कहा थोड़ी लंबी सैर की जाए, क्योंकि बंदा कला तो कला ही है। हुण असी दो गए, और दो गए तो दूर तक जाओगे। जब मैं 5 किलोमीटर करता 10 किलोमीटर सैर करा। बाकी तो सुते पे घर सारे, असं दोनों घंटे को तक जावे घर जा भी बैठी बैठ तो दो मिनट दोबारा जाके चार दूंगा। दोबारा जाके चार की पता देखिए टाइम हो रहा ना, ठीक पी लिए। क्रॉसिंग करनी है, असी बटन दबाता जी। नहीं नहीं, इतना नहीं जा सकते बेटा, ये पंजा आया देख। नहीं नहीं, मैटर करता। हाँ, जिधर कोई टर्न लेना होगा तो वो साढ़े ऊपर चढ़ाएगा। नहीं नहीं नहीं, जिधर सीधा ना। हाँ, उधर अंदर उसको देख, तो लाल हो गया हूँ। हाँ, लाल पंजा लाल ही है ना, उसे टाइमिंग चल जूगा ग्रीन लाइट। हाँ, फिर आप चलेंगे। आप रिस्क नहीं लेना, क्योंकि आपको रह गए 2 दिन, नहीं आप भज के चल जाना सी जी। टाइम चालू हूँ, असं मजे न इतने रोड क्रॉस कर सकते हैं, जिदा मर्जी खड़ भी सकते हैं ना। दूजा लगा लगा जी, अभी जा रहे हैं चाह पीन तीन मिनट से, पैदल ही चलते हैं, चाह पी के आवेंगे। असी पहुँच चुके हैं जी ओपल प्लेस, तो असी लवेंगे चाय की चुस्की, टिम की चाय की चुस्की। जिदा इंडिया सवेरे सवेरे जाते कोई चाह पीता कोई जूस पीता, असं ये चाह पी आए हैं। मौसम हो रहा जबरदस्त घेंट वाला, तो हमने दिखाई तुम धुप चढ़ी सी, हम बदल हो गया। चलते अंदर पीने अभी चाह शाह, बहुत वधिया लगे हाई सानू घरों। मैं ख्याल निकले 15 किलोमीटर लगे है, तो जो निकले से गर्मी सी, तो हूँ जी हवा चल रही बर्फ वर्गी ठंडी चल रही है। ਤਾਂ ਹੀ ਕਹਿੰਦੇ ਡਬਲਯੂ ਦਾ ਪਤਾ ਨਹੀਂ ਲੱਗਦਾ ਕਦੋਂ ਪੁੱਠਾ ਸਿੱਧਾ ਹੋ ਜਾਂਦਾ। ਮਿੰਟ 'ਚ ਮੌਸਮ ਠੰਡਾ ਹੋ ਗਿਆ। 2 ਦਿਨ ਬਸ ਚਲਦੇ ਹਾਂ ਅਸੀਂ ਮੌਲ ਦੇ ਅੰਦਰ, ਅਤੇ ਦਿਖਾਉਂਦੇ ਹਾਂ ਤੁਹਾਨੂੰ ਥੋੜ੍ਹਾ ਬਹੁਤ ਮੌਲ ਵੀ ਦੇਖੋ, ਚੈੱਕ ਕਰੋ ਤੁਸੀਂ। ਹਾਂਜੀ ਹਾਂਜੀ, ਨਾਲ ਹੁਣ ਅਸੀਂ ਫੋਨ 'ਤੇ ਘਰ ਗੱਲ ਕਰੀ ਜਾਂਦੇ ਹਾਂ। ਠੀਕ ਹੈ ਠੀਕ, ਅਸੀਂ ਪਹੁੰਚ ਚੁੱਕੇ ਹਾਂ ਜੀ ਟਿਮ 'ਤੇ, ਅਤੇ ਟਿਮ ਵਾਸਤੇ ਲਾਈਨ 'ਚ ਲੱਗਣਾ ਪੈਣਾ। ਅਨਮੋਲ ਸਿੰਘ ਜੀ ਲੱਗੇ ਆ ਲਾਈਨ 'ਚ, ਅਤੇ ਕਰਦੇ ਹਾਂ ਚਾਹ ਦਾ ਆਰਡਰ। ਖਾਣ ਪੀਣ ਨੂੰ ਵੀ ਸਭ ਕੁਝ ਹੈਗਾ ਜੋ ਤੁਸੀਂ ਖਾਣਾ ਖਾ ਸਕਦੇ ਹੋ। ਫਿਲਹਾਲ ਅਸੀਂ ਪੀਆਂਗੇ ਚਾਹ। ਟਿਮ 'ਤੇ ਕੁਛ ਇਸ ਤਰ੍ਹਾਂ ਦਾ ਹਿਸਾਬ ਕਿਤਾਬ ਹੁੰਦਾ ਆਪਣੇ ਇੰਡੀਆ ਗਾ ਦੀ, ਅਤੇ ਅਨਮੋਲ ਸਿੰਘ ਜੀ ਦੇ ਰਹੇ ਆਰਡਰ ਆਪਣੇ ਮਿਸਟਰ ਸਿੰਘ ਨੂੰ। ਲਓ ਜੀ ਟਿਮ ਦੀ ਅਸੀਂ ਲੈ ਲਈ ਕੌਫੀ, ਇੱਕ ਮਿਲਕ ਵਾਲੀ, ਇੱਕ ਬਿਨਾਂ ਮਿਲਕ ਤੋਂ, ਇੱਕ ਲਈ ਕੌੜੀ, ਇੱਕ ਲਈ ਕੌੜੀ, ਇੱਕ ਲਈ ਮਿੱਠੀ। ਨਾਲ ਲੈ ਲਿਆ ਅਸੀਂ ਐਵਰੀਥਿੰਗ ਬੇਗਲ, ਐਵਰੀਥਿੰਗ ਬੇਗਲ। ਬੈਠੇ ਅਸੀਂ ਬਾਹਰ ਦਾ ਵਿਊ ਨਾਲ ਦੇਖ ਰਹੇ ਹਾਂ ਇੱਥੇ ਬੈਠ ਕੇ, ਅਤੇ ਬਾਕੀ ਖਾਣਾ ਪੀਣਾ ਚੱਲ ਰਿਹਾ ਸਾਰਾ ਦਾ। ਸਵੇਰ ਸਵੇਰ ਦਾ ਬ੍ਰੇਕਫਾਸਟ 4 ਮਹੀਨਿਆਂ ਬਾਅਦ, 4 ਮਹੀਨਿਆਂ ਬਾਅਦ ਪੂਰੇ ਕੌਫੀ ਪੀਤੀ ਹੈ ਟਿਮ ਦੀ, ਮਜ਼ਾ ਆ ਗਿਆ ਕੌਫੀ ਦਾ ਅਤੇ ਚਾਹ ਦਾ ਆਨੰਦ ਲੈ ਕੇ ਅਸੀਂ ਆ ਗਏ ਜੀ ਵਾਪਿਸ, ਅਤੇ ਸਾਨੂੰ 1 ਘੰਟਾ ਲੱਗ ਜਾਣਾ। ਘੰਟਾ, ਸਵਾ ਘੰਟਾ ਹੋ ਗਿਆ। ਹਾਂ, ਕਿੰਨਾ ਸਵਾ ਨੂੰ ਹੋ ਗਿਆ ਫਿਰ ਮੈਂ। ਇਹ ਹੈ ਜੀ ਇੱਥੇ ਦਾ ਬੱਸ ਸਟੋਪ,
क्योंकि सर्दियों बहुत ज़्यादा स्नो होती है, फिर बंदे अंदर अंदर आते हैं तो आराम नाल बह जाते हैं। असी थोड़ा बह के देख लें। यार मोहन सिंह दुबई ऐसे ही बने होंगे क्योंकि उत्थे गर्मी होंगी है ते एसी लगे होंगे। पहुंच गई अपने महल च, गली फिर भुल चले सी। चलो ध्यान पै गया, इधर गल्लां मारदे मारदे जो दो बंदे गल्लां मारदे आ जां दो जनानियां गल्लां मारदियां पता नहीं लगदा कोई कित्थे निकल जांदा। बिल्कुल, यानी कि सैर करके मजा आ गया। साडी निगाह पै गई कि इही गली आ। हां, सैर करके मजा आ गया, मजा आ गया। अज दा व्लॉग लगदा सानू वी सैर च पूरा हो जाणा। चलो तुसीं एडजस्ट कर लियो, देखियो, बाकी देखदे आ घर जाके कौन उठिया ते कौन सुत्ता, कौन सुत्ता। ये है जी इत्थे माइकल जिहड़े घर दे ओनर है, ते देखो किन्नी वधिया हट बना रहे हैं। अपने आप ही पूरे आर्कीटेक्ट बंदे है, ते सारे औजार मशीना सब कुछ इन्हां ने लिया के रखा, ते जिन्नी वुड लगी है ना सारी ये सारे अपनी गड्डी दे विच लोड करके लियाए है। ते जिहड़ी लंबी लेंथ वाली 15-16 फुट वो सनरूफ खोल के उहदे च रख के लियाए, ते इन्हां ने अपने फर्श अपने आप लाया कंक्रीट का, गड्डी च लिया लिया के समान। ते बंदा बहुत गुड है, ते इहदा घर है। बहुत दिन हो गए, मैं चलो इन वीडियो चला गे। जा रहे भाई इंडिया चले? इंडिया, वाह जी वाह। अनमोल सिंह जी जा रहे हैं, तो अनमोल सिंह जी नूं बाय बाय कर रहे हैं असी। अनमोल सिंह भाई जी बहुत मज़ा आया 3-4 दिन तुहाडे नाल रह के, हुण आपां इंडिया मिलांगे जल्दी, तुसीं भी जाओ इंडिया 2 दिनां नूं। ठीक है, होर कुछ कहना चाहोगे? बस लव यू खुशहाली नूं। ठीक है, चलो ठीक है जी, ठीक है। बाय सी कर, मिलेंगे जल्दी। हाँ जी, हाँ जी, बाकी फोन फून करता रही। ठीक है जी, रखता जी समान, रखता गड्डी सीट ते रख ले, बैग बैग सीट ते रख लो। गेड़ा कढ़ दे रही हूँ ओकविल च। हाँ, नोनी विनी पैक आ जाएगा, तू ओकविल आ जी। ठीक है जी, तू विनी पैक गेड़ा कढ़ना ही भाई, जो गेड़ा लग गया उदो विनी बैग जाइए। चलो ठीक है, हाँ जी हाँ जी बिल्कुल। पप्पू अंकल ने जाना, पप्पू अंकल ना चल जियो। ठीक है, ओके बाय। चंगा जी, चंगा जी, ओके जी। हेलो एवरीवन, वेलकम बैक टू अ न्यू ब्लॉग एंड वेलकम बैक टू अ यूट्यूब चैनल एचएस पंजाबी ब्लॉग। ते ਅਸੀਂ ਰੈਡੀ ਸ਼ੈਡੀ ਹੋ ਗਿਆ ਤੇ ਜਾ ਰਹੇ ਹਾਂ ਲੇਕ ਸ਼ੋਰ, ਤੇ ਇਹ ਹੈਗਾ ਸਾਡਾ ਸੈਕਿੰਡ ਲਾਸਟ ਵਲੌਗ ਵਿਦ ਪਾਪਾ ਇਨ ਕੈਨੇਡਾ ਫੋਰ ਸਮ ਟਾਈਮ ਬੀਂਗ। ਉਸ ਤੋਂ ਬਾਅਦ ਆਪਾਂ ਫਿਰ ਇਕੱਠੇ ਹੋਏ ਹਾਂ। ਕੱਲ ਦੀ ਸਾਡੀ ਫਲਾਈਟ ਆ, ਇੱਕ ਥੋੜੀ ਗੇੜੀ ਸ਼ੇੜੀ ਕੱਢ ਆਈ ਅੱਜ ਤੇ ਚੱਲਦੇ ਆ। ਹੁਣ ਤੁਸੀਂ ਸਾਨੂੰ ਮਤਲਬ ਇਸ ਤੋਂ ਬਾਅਦ ਇੱਕ ਹੀ ਵਲੌਗ ਆਏਗਾ ਸਾਡਾ ਦੋਨਾਂ ਦਾ ਇਕੱਠਿਆਂ ਦਾ, ਕਿਉਂਕਿ ਅਸੀਂ ਦੋਨੋਂ ਹੈਗੇ ਫੇਮਸ ਵਲੌਗਰ। ਠੀਕ ਹੈ, ਠੀਕ ਹੈ ਨਾ। ਤੇ ਇੱਧਰ ਵੀ ਤਿਆਰ ਹੈ, ਇੱਧਰ ਮੈਡਮ ਵੀ ਤਿਆਰ ਹੈ, ਤੇ ਨੋਨੀ ਸਿੰਘ ਜੀ ਵੀ ਤਿਆਰ ਹੈ, ਤੇ ਚੱਲਦੇ ਆ। असी पहुँच गए डाउन टाउन, मैं क्या जाते जाते एक बारी तुहानू दिखाते जाइए व्लॉग दे विच रोड दिखाते जाइए थोड़ी बहुत, जिहड़ी असी पहले दिन इत्थे आए सी लेक ते, उस लेक ते जा रहे हैं। पहले स्टार्ट जर्नी दी साडी जिहड़ी जर्नी स्टार्ट होई सी उह वी लेक तों होई सी, ते जर्नी जिहड़ी अज खत्म होनी है वह भी लेक तों ही है। ते दिखाने हुण तुहानू लेक खूबसूरत, उस तों बाद तुहानू पिलाने आपां टिम होटल दी कॉफी। ठीक है, लास्ट टाइम तुहाडा चल रही हैं बजुर्गां दीआं गेमां, मैं गेम कड़ी खेल रहा नहीं समझ आ रहा, जो तुम समझ आ रहा तो सू दसो की खेल रहे हैं। नहीं साड़ी है, साड़ी वाली गड्डी ज़्यादा खूबसूरत है, यह भी ठीक है कोई गल नहीं, पर साड़ी ज़्यादा वधिया। हाँ आ गया जी लेक साइड पार्क, अज इन्होंने कैमरा मेरे हवाले किया, कहने व्लॉग तू बनाएगा क्योंकि अं कल तो चले हाँ। लो जी पहुँच गए असी लेक ते, आवाजा सुनो समुंदर दी लहर दियाँ किनिया सोहनिया सोहनिया, पानी कितना साफ है, बहुत वधिया। ते साडी मैडम बह गई थले,
ਛਾਲ ਮਾਰਦੇ ਥੱਲੇ ਨਹੀਂ ਹਾਂ ਹਾਂ ਥੱਲੇ ਛਾਲ ਮਾਰੋ ਕਿੰਨੇ ਸਾਫ ਸੁਥਰੇ ਪੱਥਰ ਹੈ ਦੇਖੋ ਪਾਣੀ ਵੀ ਦੇਖਦੇ ਆਪਾਂ ਅੱਗੇ ਜਾ ਕੇ ਥੱਲੇ ਉਤਰ ਗਏ ਆਪਾਂ ਜੰਪ ਮਾਰ ਗਏ ਬੱਤਕਾਂ ਤੈਰ ਰਹੀਆਂ ਵਿੱਚ ਖੂਬਸੂਰਤੀ ਦੋਨੀ ਆ ਗਿਆ ਥੱਲੇ ਅਤੇ ਸਾਡੀਆਂ ਦੋਨੇ ਮੈਡਮਾਂ ਬੈਠੀਆਂ ਉੱਪਰ ਤੁਸੀਂ ਮਾਰੋ ਛਾਲ ਥੱਲੇ ਉਹ ਮੈਂ ਕਿਤੇ ਨਹੀਂ ਜਾਂਦਾ ਪੱਥਰ ਹੈਗੇ ਕੋਈ ਗਾ ਨਹੀਂ ਤੁਸੀਂ ਛਾਲ ਮਾਰੋ ਨੀਚੇ 1 2 3 ਕਰ ਦਿਓ ਚੱਲ ਨਹੀਂ ਕਰਦੇ ਤਾਂ ਠੀਕ ਹੈ ਡੱਕ ਦੇਖ ਲਈ ਜੀ ਡੱਕ ਦੇਖ ਲਈ ਪੱਥਰ ਮਾਰੋ ਬਸ ਹੋਰ ਫਾਸਟ ਕਿਉਂ ਚੱਲਾ ਜੀ ਇੰਨੀ ਦੂਰ ਤਾਂ ਮੈਂ ਲਾਇਕਾ ਤਾਂ ਨਾਲ ਹੈਲੋ ਅੱਛਾ ਸਿੱਟਣਾ ਥੋੜ੍ਹੀ ਹੈ ਮਤਲਬ ਬਾਊਂਸ ਕਰ ਰਿਹਾ ਸੀ ਆਹ ਹੋਇਆ ਬਾਊਂਸ ਦੇਖਦੇ ਹਾਂ ਨਹੀਂ ਕੁਛ ਨਹੀਂ ਬਣ ਰਿਹਾ ਜੀ ਕੁਛ ਨਹੀਂ ਪੱਥਰ ਮਾਰ ਮਾਰ ਸਾਰੇ ਦਿਲ ਪੱਥਰ ਹੀ ਖਤਮ ਕਰ ਦੇਣੇ ਆ ਅਤੇ ਉਹ ਸਾਹਮਣੇ ਛੋਟੀਆਂ ਛੋਟੀਆਂ ਬੋਟਾਂ ਆ ਗਈਆਂ 1 2 3 ਸ਼ਾਇਦ ਨਜ਼ਰ ਆ ਰਹੀ ਹੋਣੀ ਪੂਰੀ ਕੋਸ਼ਿਸ਼ ਹੋ ਰਹੀ ਹੈ ਜੀ ਥੱਲੇ ਲਾਹਣ ਦੀ ਛਾਲ ਮਾਰਦੇ ਕੋਈ ਗੱਲ ਨਹੀਂ ਛਾਲ ਮਾਰਦੇ ਟਿਕਟ ਥੋੜ੍ਹੀ ਲੇਟ ਹੋ ਜਾਏਗੀ ਤੇਰੀ ਜ਼ਿਆਦਾ ਲੇਟ ਵੀ ਨਾ ਕਰਦੀ ਚਲੋ ਜੀ ਬਸ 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 ਪੂਰੀ ਕੋਸ਼ਿਸ਼ ਦੇ ਬਾਅਦ ਮੰਮੀ ਆ ਗਈ ਚੱਲ ਵੀ ਚੱਲ ਦੇਖ ਕਿੱਥੇ ਤੱਕ ਜਾਂਦਾ ਤੇਰਾ ਪੱਥਰ ਚੱਲ ਵੀ ਚੱਲ ਉਹ ਤੁਰੀ ਗਈ ਓਏ ਹੋਏ ਹੋਏ ਪਹੁੰਚ ਗਿਆ ਜੀ ਦੂਰ ਵੀ ਬੜੀ ਦੂਰ ਕਿਉਂ ਦੇਖੀ ਧਿਆਨ ਨਾਲ ਵਾਪਸੀ ਆ ਗੱਲ ਦੀ ਆ ਜਾ ਤੂੰ ਵੀ ਚੱਲ ਫਿਰ ਇੱਧਰੋਂ ਹੀ ਆ ਜਾਣਾ ਤੂੰ ਹੁੰਦਾ ਛੋਟਾ ਹੀ ਆ ਹਾਂ ਛੋਟਾ ਸੀ ਹਾਂ ਤੂੰ ਚਲੇ ਗਿਆ ਚੱਲ ਰਾਹ ਸੀ ਫਿਰ ਆਹ ਹਿੱਲ ਗਈ ਸੀ ਨਾ ਚਲੋ ਜੀ ਬੋਟ ਵਾਲੇ ਪਾਸੇ ਇੱਧਰ ਬੋਟ ਖੜੀਆਂ ਪਿਛਲੀ ਵਾਰ ਸਾਰੀਆਂ ਖੜੀਆਂ ਐਤਕੀ 1-2 ਚਲਦੀਆਂ ਨਜ਼ਰ ਆ ਰਹੀਆਂ ਜਿਹੜੇ ਚੱਲ ਰਹੇ ਆ ਹਾਂ ਮੱਛਰ ਤਾਂ ਇੱਥੇ ਹੈਗੇ ਆ ਪੌਦੇ ਲੱਗੇ ਨਾ ਇੱਧਰ ਪੌਦਿਆਂ 'ਚ ਮੱਛਰ ਆ ਜਾਂਦੇ ਇੱਧਰਲੀ ਸਾਈਡ 'ਤੇ ਬਾਕੀ ਇੱਧਰ ਦਾ ਨਜ਼ਾਰਾ ਤਾਂ ਠੀਕ ਹੈ ਸ਼ਾਮ ਦਾ ਮਾਹੌਲ ਹੈ ਟਾਈਮ ਹੋ ਗਿਆ 1:15 ਅਤੇ ਉਹ ਸਾਹਮਣੇ ਟਾਵਰ ਤੱਕ ਜਾਵਾਂਗੇ ਟਾਵਰ ਤੱਕ ਜਾ ਕੇ ਫਿਰ ਅਸੀਂ ਵਾਪਸ ਆ ਜਾਵਾਂਗੇ ਹਾਂ ਹੈਲੋ ਇਹ ਹੈਗੇ ਸ਼ਿਪ ਬੰਨਣ ਵਾਸਤੇ ਜਿਹੜੀ ਆਵੇ ਦਿਨ ਉਹਦੇ ਨਾਲ ਬੰਨ ਦਿੰਦੇ ਆ ਕੀ ਤਾਜ਼ੇ ਤਾਜ਼ੇ ਪੇਂਟ ਹੋਏ ਆ ਨਹੀਂ ਪੇਂਟ ਦਾ ਪਤਾ ਨਹੀਂ ਤਾਜ਼ੇ ਹੋਏ ਕਿ ਨਹੀਂ ਹੋਏ ਬੋਰਡ ਲੱਗਾ ਤਾਂ ਆਏ ਅੱਛਾ ਅੱਛਾ ਪਰ ਅਸੀਂ ਫਿਰ ਵੀ ਅਸੀਂ ਵੀ ਪੰਜਾਬੀ ਨੇ ਅਸੀਂ ਟੱਚ ਕਰਕੇ ਦੇਖ ਦਿੰਦੇ ਹਾਂ ਹਾਂ ਦੇਖੀ ਦੇਖੀ ਕਿੱਲਾ ਕੇ ਸੁੱਕਾ ਸੁੱਕ ਗਿਆ ਚਿੱਟੇ ਦਾ ਪੇ ਥੱਲੇ ਸੁੱਕ ਗਿਆ ਪਰ ਸੁੱਕ ਗਿਆ ਠੀਕ ਇੱਧਰ ਦਾ ਵਿਊ ਬੜਾ ਸ਼ਾਨਦਾਰ ਹੈ ਜੀ ਸਾਹਮਣੇ ਔਰੇਂਜ ਔਰੇਂਜ ਰੈੱਡ ਰੈੱਡ ਹੋਈ ਹੈ ਸਨਸੈੱਟ ਹੋ ਰਿਹਾ ਅਤੇ ਖੂਬਸੂਰਤੀ ਤਾਂ ਇੱਥੇ ਸਾਰੇ ਪਾਸੇ ਹੀ ਹੈ ਪਾਣੀ ਵੀ ਸਾਰੇ ਕੈਨੇਡਾ ਹੀ ਪਾਣੀ ਪਾਣੀ ਝੀਲਾਂ ਹੀ ਝੀਲਾਂ ਦੇਖੀ ਹਾਂਜੀ ਕੀ ਕਹਿਣੇ ਤੁਹਾਡੇ ਫਿਰ ਸਾਡੇ ਕਹਿਣੇ ਇਹ ਹੈ ਮਜ਼ਾ ਤਾਂ ਬਹੁਤ ਆ ਰਿਹਾ ਨਹੀਂ ਤੁਸੀਂ ਪੋਜ਼ ਕਿਉਂ ਬਣਾ ਖੜੇ ਬੋਲ ਰਹੇ ਦੱਸਿਆ ਚਲੋ ਇੱਕੋ ਗੱਲ ਹੈ ਕਦੀ ਟੈਨਸ਼ਨ ਹੋ ਰਹੀ ਹੈ ਕੱਲ ਹਾਂ ਮੈਂ ਛੋੜ ਕੇ ਜਾਣੀ ਨਾ ਬੱਚਿਆਂ ਨੂੰ ਉਹ ਅਸੀਂ ਆ ਜਾਣਾ ਟੈਨਸ਼ਨ ਹੋ ਜਾਂਦੇ ਹਾਂ ਅਸੀਂ ਆ ਜਾਣਾ ਤੁਸੀਂ ਸੋਚ ਤੁਸੀਂ ਗੱਲ ਕਰੋ ਅਸੀਂ ਨਾਲ ਹੀ ਆ ਜੰਨੇ ਆ ਇਦਾਂ ਵਰਿੰਦਰ ਕਹਿ ਸਕਦੇ ਤੂੰ ਨਹੀਂ ਕਹਿ ਸਕਦੇ ਜਾਨੀ ਕਹਿ ਦਿਲ ਲਾ ਵੀ ਪੂਰਾ ਅੰਦਰੋਂ ਜਾਨ ਨੂੰ ਬਸ ਬਲੇਮ ਮੇਰੇ ਤੇ ਸਿੱਟ ਦਿੰਦੀ ਆ ਬੜੀ ਤੇਜ਼ ਆ ਇਹ ਹੈਗੀ ਤੇਜ਼ ਆ ਤਾਂ ਅੱਜ ਵੀ ਤਾਂ ਚੱਲੇ ਸਾਰੇ ਨੂੰ ਪਤਾ ਜੰਨਾ ਚਾਹੀਦਾ ਸੀ ਇਹ ਗੱਲ ਇਹਨੂੰ ਕਹਿ ਦੇ ਝੂਟਾ ਦੇ ਦੇ ਭਾਈ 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 ਇੱਕ ਝੂਟਾ ਦੇ ਦੇ ਝੂਟਾ ਕੀ ਬੋਲੀ
ਦੇਖ ਲਈ ਅਕਤੀ ਦੇਖ ਲਓ ਇਹਨਾਂ ਦੀ ਜਿਹੜਾ ਚਿੰਕਾ ਆਂਦਾ ਉਹਨੇ ਕਹਿੰਦੇ ਨੀ ਹਾਂ ਸਸਰੀ ਮੇਰੇ ਜੋ ਨੇ ਸਸਰੀ ਕਈ ਫਿਰ ਕਹਿੰਦੇ ਕਹਿੰਦੇ ਨੀ ਹਾਂ ਅਸੀਂ ਬਹਿ ਗਏ ਜੀ ਇੱਥੇ ਤੇ ਫੋਟੋ ਖਿਚਾ ਰਹੇ ਆ ਪਿੱਛੋਂ ਫੋਟੋ ਖਿੱਚ ਰਹੇ ਅਸੀਂ ਬਹਿ ਗਏ ਇੱਥੇ ਥੱਲੇ ਆਰਾਮ ਨਾਲ ਤੇ ਕੀ ਮੈਂ ਨਾ ਤਾਂ ਬੋਲੋ ਬੋਲੋ ਅਸੀਂ ਕਹਿੰਦੇ ਹਾਂ ਥੱਲੋਂ ਮਗਰਮੱਛ ਆਵੇ ਦਮਾਦ ਹੈ ਤੇ ਨਾਲ ਬੱਚੇ ਖੜੇ ਆ ਇਹ ਵੀ ਸੈਰ ਕਰਦੇ ਸੀਗੇ ਤੇ ਚਲੋ ਸੈਰ ਕਰਦੇ ਕਰਦੇ ਜਦੋਂ ਪੰਜਾਬੀ ਚੱਲ ਜਾਏ ਫਿਰ ਆਪਸ ਚ ਹਾਂ ਹਾਂ ਆਪਣੇ ਮਿਲ ਜਾਣ ਫਿਰ ਗੱਲਾਂ ਬਾਤਾਂ ਚਾਲੂ ਹੋ ਜਾਂਦੀਆਂ ਹਾਂ ਇਹ ਲਾਹੌਰ ਰਹਿੰਦੇ ਆ ਜੀ ਤੇ ਇਹਨਾਂ ਨੂੰ ਮਿਲ ਕੇ ਖੁਸ਼ੀ ਵੀ ਹੋਈ ਆ ਜਦੋਂ ਆਪਣੀ ਬੋਲੀ ਮਿਲ ਜਾਏ ਤੇ ਖੁਸ਼ੀ ਹੋ ਜਾਂਦੀ ਆ ਖੂਬਸੂਰਤੀ ਨਜ਼ਰ ਆ ਰਹੀ ਹੈ ਜੀ ਦੇਖੋ ਚੈੱਕ ਕਰੋ ਖੂਬਸੂਰਤੀ ਜਾਂਦੇ ਜਾਂਦੇ ਦਿਖਾ ਦਈਏ ਮਾੜੀ ਜੀ ਮੈਂ ਕਿਹਾ ਇਹੀ ਅਸੀਂ ਵੀ ਵਲੌਗ ਦੇਖ ਕੇ ਖੁਸ਼ ਹੋ ਜਾਵਾਂਗੇ ਅਤੇ ਆਪਣੇ ਬੱਚਿਆਂ ਨੂੰ ਅਸੀਂ ਮਿਲੇ ਸੀਗੇ ਚਲੋ ਜਦੋਂ ਮਿਲਣ ਆਏ ਸੀ ਬਹੁਤ ਖੁਸ਼ ਸੀ ਹੁਣ ਚੱਲੇ ਹਾਂ ਦੇਖੋ ਕੀ ਹੁੰਦਾ ਇਹ ਖੜੀ ਸਾਡੀ ਗੱਡੀ ਬਹਿੰਦੇ ਹਾਂ ਚੱਲਦੇ ਹਾਂ ਘੁੰਮ ਘੁੰਮਾ ਕੇ ਘਰੇ ਆ ਕੇ ਬਹਿ ਗਏ ਆਪਾਂ ਹੈ ਨਾ ਪਾਪਾ ਤੇ ਸਾਡੇ ਘਰੇ ਆਏ ਆ ਬੜੇ ਹੀ ਸਾਡੇ ਸਪੈਸ਼ਲ ਗੈਸਟ ਰਜ਼ਾ ਭਾਈ ਸਤਿ ਸ਼੍ਰੀ ਅਕਾਲ ਜੀ ਹੋਰ ਰਜ਼ਾ ਭਾਈ ਇਹ ਰਜ਼ਾ ਭਾਈ ਨੂੰ ਅਸੀਂ ਪਹਿਲੇ ਦਿਨ ਤੋਂ ਯਾਦ ਕਰ ਰਹੇ ਆ ਤੇ ਰਜ਼ਾ ਭਾਈ ਅੱਜ ਆਏ ਜਿਹੜੀ ਕਰ ਨਹੀਂ ਰਜ਼ਾ ਭਾਈ ਦੀ ਮਜਬੂਰੀ ਸੀ ਉਹਨਾਂ ਦੇ ਮੰਮਾ ਉਹਨਾਂ ਦੇ ਮੰਮਾ ਮਜਬੂਰੀ ਸੀ ਪਰ ਅਸੀਂ ਤਾਂ ਰੋਜ਼ ਯਾਦ ਕਰ ਰਹੇ ਸੀ ਹਾਂ ਅਸੀਂ ਰੋਜ਼ ਯਾਦ ਕਰ ਆਪਣੀ ਗੱਲ ਕਰਦੀ ਸੀ ਯਾਦ ਕਰ ਸਾਡਾ ਦਿਲ ਵੀ ਤੁਹਾਡੇ ਨਾਲ ਸੀ ਮੈਂ ਕੋਸ਼ਿਸ਼ ਕਰਦੇ ਰਿਹਾ ਮੈਂ ਬਹੁਤ ਵੀ ਕੀਤੀ ਹੈ ਸਰਦਾਰਾ ਕੋਲੋਂ ਲੇਕਿਨ ਬੜਾ ਮਜ਼ਾ ਆ ਰਿਹਾ ਜੀ ਅਸੀਂ ਇੰਜੋਏ ਕਰ ਰਹੇ ਵਧੀਆ ਕਿਸਮ ਦੇ ਖਾਣੇ ਵਾਹਵਾ ਕਿਸਮ ਦੇ ਮਾਵਾਂ ਦੇ ਖਾਣੇ ਜਨਾਬ ਖਾ ਰਹੇ ਤਿਲ ਵਾਲੇ ਮੈਂ ਚਿਕਨ ਖਾਧੀ ਹੈ ਹੁਣ ਸਾਰੇ ਜਣੇ ਫੂਡ ਇੰਜੋਏ ਕਰ ਰਹੇ ਆਪਾਂ ਤਾਂ ਫੂਡ ਵੀ ਦਿਖਾ ਦਿੰਦੇ ਥੋੜਾ ਦਿਖਾ ਦਈਏ ਫਿਰ ਉਹ ਤਾਂ ਦਿਖਾ ਰਹੇ ਨਹੀਂ ਬਿਲਕੁਲ ਆਏ ਕੌਣ ਅੱਜ ਰਜ਼ਾ ਭਾਈ ਚਿਲੀ ਚਿਕਨ ਰਾਈਸ ਫਰਾਈਸ ਆ ਹੈਗਾ ਤਰੀ ਵਾਲਾ ਚਿਕਨ ਠੀਕ ਹੈ ਨਾ ਤੇ ਸਾਰੇ ਜਿੰਨੇ ਸਾਡੇ ਪੰਜਾਬ ਦੇ ਲੋਕ ਪਿੱਛੇ ਨੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਮੇਰੀ ਤਰਫੋਂ ਮੈਂ ਜ਼ਿਆਰਤ ਕੀਤੀ ਹੋਈ ਹੈ ਪੰਜਾ ਸਾਹਿਬ ਦੀ ਸਾਰਿਆਂ ਦੀ ਮੈਂ ਵੱਡਾ ਫੈਨ ਆ ਗੁਰੂ ਦਾ ਤੇ ਮੈਂ ਖੁਸ਼ੀ ਹੋਈ ਹੈ ਸਾਰੇ ਨਾਲ ਮਿਲ ਕੇ ਸਰਦਾਰ ਜੀ ਦੇ ਨਾਲ ਕਿ ਉਹਦੇ ਪੁੱਤਰ ਦਾ ਤਾਂ ਮੈਂ ਫੈਨ ਹੈ ਹੀ ਤੇ ਨੂੰ ਸਾਰੇ ਜਿਹੜੇ ਪੰਜਾਬ ਦੇ ਲੋਕ ਨੇ ਨੂੰ ਬਾਰੇ ਵੀ ਬੋਲ ਲੈ ਤੂੰ ਮੇਰੀ ਭੈਣ ਹੈ ਸਾਰਿਆਂ ਨੂੰ ਸਲਾਮ ਤੇ ਸਤਿ ਸ੍ਰੀ ਅਕਾਲ ਤੇ ਮੁਫਤ ਸਾਡੀ ਤਰਫੋਂ ਤੁਸੀਂ ਆਓ ਇੱਥੇ ਕੋਈ ਬਾਰਡਰ ਦਾ ਕਲੇਸ਼ ਨਹੀਂ ਇੱਥੇ ਸਾਰੇ ਪੰਜਾਬੀ ਨੇ ਬਸ ਚਲੋ ਜੀ ਚੱਕ ਕੇ ਬਰਾ ਤਾਂ ਇੱਕ ਵਾਰ ਕਹਾਂ ਬਰਾ ਬਰਾ